हाँ जी बाबे खेत पहुंच गए सीगे ते इत्थे अपने ताए दा बई ट्रैक्टर कुट गया ते हुण काट देंगे ते पालिया बई सोने लीके मगर ते दिखाउने तुहानू देखो बाबे जमी हिस्सा थल्ले लग गया देख लो उत्थे टटीरी दे अंडे आ गए मित्रो वो तुहानू दिखा के लियाउने हैगे आपां ਉਹ ਬਈ ਆਪਾਂ ਕੱਲ ਨਾ ਮਤਲਬ ਆਲੇ ਦੁਆਲੇ ਮਿੱਟੀ ਲਾ ਗਈ ਸੀਗੀ ਉਹਦੇ ਵੀ ਲਓ ਜੀ ਮਿੱਤਰੋ ਤੇ ਆਪ ਤਾਂ ਪਤਾ ਨਹੀਂ ਬਈ ਕਿੱਧਰ ਗਈ ਹੋਈ ਆ ਤੇ ਇੱਥੇ ਆਪਾਂ ਇਹ ਬਣਾ ਕੇ ਆ ਥਾਂ ਜੀ ਦੇਖੋ ਤੇ ਇਹਦੇ ਵਿੱਚ ਆਂਡੇ ਪਏ ਆ ਦੇਖੋ। ਹਾਂਜੀ ਮਿੱਤਰੋ ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ ਸਵਾਗਤ ਹੈ ਅੱਜ ਦੇ ਨਵੇਂ ਬਲੌਗ ਦੇ ਵਿੱਚ 16 ਤਰੀਕ 6ਵਾਂ ਮਹੀਨਾ ਬਰਾ 2026 ਤੇ ਸਵਾਗਤ ਕਰਦੇ ਬਈ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਕੱਲ ਆਪਾਂ ਬਈ ਪਾਣੀ ਛੱਡ ਆਏ ਸੀ ਤੁਹਾਨੂੰ ਪਤਾ ਹੀ ਹੈ ਤੇ ਜਿਵੇਂ ਰੇਹ ਵੀ ਖਿਲਾ ਰਹੇ ਸੀ ਤੇ ਹੁਣ ਆਪਾਂ ਬਈ ਦੂਸਰੇ ਖੇਤ ਚੱਲਦੇ ਆ ਤੇ ਉਧਰ ਵੀ ਆਪਾਂ ਰੇਹ ਖੰਡਾਉਣੀ ਹੈਗੀ ਤੇ 12 ਵਜੇ ਆ ਜਾਊਗੀ ਮਤਲਬ ਲਾਈਟ ਆਪਣੀ ਤੇ ਦਿਖਾਉਣਾ ਸਾਰਾ ਮਾਹੌਲ ਚੱਲ ਕੇ ਤੇ ਰੇਹ ਖੰਡਿਆ ਕੇ ਤੇ ਇਸ ਤੋਂ ਬਾਅਦ ਕੱਦੂ ਕਰ ਦਾਂਗੇ ਅੱਜ ਤੇ ਅੱਜ 12 ਵਜੇ ਫੱਕ ਪੱਟਣ ਆਉਣਗੇ ਤੇ ਜਿੰਨਾ ਕੁ ਲੱਗਾ ਲਾ ਦੇਣਗੇ ਤੇ ਬਾਕੀ ਫੇਰ ਲਾ ਦੇਣਗੇ ਕੱਲ ਨੂੰ ਜਾਂ ਪਰਸੋਂ ਤੱਕ ਤੇ ਚੱਲਦੇ ਆ ਬਈ ਹੁਣ ਆਪਾਂ ਖੇਤ ਤੇ ਦਿਖਾਉਣਾ ਸਾਰਾ ਤੁਹਾਨੂੰ ਮਾਹੌਲ ਜਾ ਕੇ ਤੇ ਰੇਹ ਆਪਾਂ ਫਿਲਹਾਲ ਲੱਦ ਲਈ ਤੇ ਹੁਣ ਤੁਹਾਨੂੰ ਸਿੱਧਾ ਖੇਤ ਦਿਖਾਉਣੇ ਆਪਾਂ ਸਾਰਾ ਮਾਹੌਲ। ਲਓ ਜੀ ਮਿੱਤਰੋ ਪਿੰਡੋਂ ਹਜੇ ਤੁਰੀ ਸੀਗੇ ਤੇ ਕਿਣ ਕਹਾਣੀ ਸਟਾਰਟ ਹੋ ਗਈ ਬਾਬੇ ਉਹ ਮੀਂਹ ਆਉਣ ਲੱਗ ਗਿਆ ਫੁੱਲ ਵਾਏ ਫੁੱਲ ਦੇਖ ਸਕਦੇ ਕਣੀਆਂ ਤੁਸੀਂ ਤੇ ਰੇਹ ਦੇ ਉੱਤੇ ਪੱਲੀ ਦਿੱਤੀ ਹੋਈ ਹੈਗੀ ਤਾਂ ਕਰਕੇ ਵੀ ਭਿੱਜੇ ਨਾ ਤੇ ਚੱਲਦੇ ਆਂਗੇ ਫਿਲਹਾਲ ਖੇਤ ਤੇ ਭਿੱਜ ਜੇ ਬਾਲਾ ਆ ਗਿਆ ਰਹੀ ਭਿੱਜ ਦਾ ਡਰ ਰੱਖੂੰਗੇ ਵੀ ਪੱਲੀ ਦਿੱਤੀ ਹੋਈ ਹੈਗੀ ਤੇ ਲਿਫਾਫਾ ਵਗੈਰਾ ਨਹੀਂ ਦਿੱਤਾ ਹੈਗਾ ਤੇ ਚੱਲਦੇ ਆਂਗੇ ਦਿਖਾਉਣੇ ਸਾਨੂੰ ਜਾ ਕੇ ਜੇਲ੍ਹ ਵਾਲੇ ਖੇਤ ਆਪਾਂ। ਹਾਂਜੀ ਮਿੱਤਰੋ ਤੇ ਖੇਤ ਪਹੁੰਚ ਗਏ ਸੀਗੇ ਬਾਈ ਤੇ ਯੂਰੀਆ ਦਾ ਗੱਟਾ ਆਪਾਂ ਦਿੱਤਾ ਖੋਲ ਤੇ ਛੱਡਦੇ ਆ ਬਾਈ ਯੂਰੀਆ ਫਿਲਹਾਲ ਤੇ ਬਾਹਣ ਬੂਹਣ ਵਧੀਆ ਬਾਹ ਗਏ ਸੀ ਕੱਲ ਜਿਵੇਂ ਤੁਹਾਨੂੰ ਦਿਖਾਇਆ ਸੀ ਆਪਾਂ ਵੀਡੀਓ 'ਚ ਓਕੇ ਰਿਪੋਰਟਾਂ ਕਰੀਆਂ ਪਈਆਂ ਗੀਆਂ ਤੇ ਪਹਿਲਾਂ ਇੱਧਰ ਸਿੱਟ ਦਈਏ ਤੇ ਫਿਰ ਉੱਧਰਲੀ ਸਾਈਡ ਸਿੱਟਾਂਗੇ ਤੇ ਫਿਰ ਇਸ ਤੋਂ ਬਾਅਦ ਛੱਡਾਂਗੇ ਪਾਣੀ ਤੇ ਆਪਣੇ ਚਾਚੇ ਨੇ ਛੱਡ ਰੱਖਿਆ ਉੱਥੇ ਪਾਣੀ ਤੇ ਜ਼ੂਮ ਦਾ ਬਈ ਕਿਉਂ ਨਹੀਂ ਕਰ ਸਕਦਾ ਜ਼ੂਮ ਕਰਕੇ ਨਹੀਂ ਤੁਹਾਨੂੰ ਦਿਖਾ ਦਿੰਦਾ ਕਣੀਆਂ ਪਈ ਜਾਂਦੀਆਂ ਹੈਗੀਆਂ ਆ ਦੇਖੋ ਕਣੀਆਂ ਪਈ ਜਾਂਦੀਆਂ ਨੇ ਆ ਦੇਖੋ ਤੇ ਇੱਕ ਮੇਰੇ ਹੱਥ ਗਿੱਲੇ ਹੈਗੇ ਤਾਂ ਕਰਕੇ ਫੋਨ ਹੁਣ ਆਪਾਂ ਉਹ 'ਚ ਪਾ ਕੇ ਧਰਦੇ ਹਾਂ ਤੇ ਫਿਲਹਾਲ ਆਪਾਂ ਯੂਰੀਆ ਖਿਲਾਰ ਦਈਏ ਤੇ ਇਸ ਤੋਂ ਬਾਅਦ ਆਪਾਂ ਕਰਦੇ ਹਾਂ ਗੱਲਬਾਤ ਅਗਲੀ ਸਾਂਝੀ ਤੁਹਾਡੇ ਨਾਲ ਤੇ ਆਪਣੇ ਬਈ ਇੱਕ ਤਾਂ ਯੂਰੀਆ ਐਵੇਂ ਖਿਲਾਰਦੇ ਛਿੱਟੇ ਤੇ ਇੱਕ ਆਪਣੇ ਮਸ਼ੀਨ ਨਾਲ ਬੀਜਦਾ ਪਿਛਲੀ ਵਾਰ ਆਪਾਂ ਮਸ਼ੀਨਾਂ ਬੀਜੀ ਸੀ ਇਸ ਵਾਰ ਮੰਗੇ ਚੱਲ ਕਾਹਨੂੰ ਤੇਰੇ ਫੂਕਣੇ ਚਲਾਈ ਛਿੱਟ ਦਿੰਦੇ ਹੈਗੇ ਤੇ ਆਪਣੇ ਬਈ ਥੱਲੇ ਬੀਜਦੇ ਹੈਗੇ ਮਾਲਵੇ ਬਣੀ ਯੂਰੀਆ ਤੇ ਹੋਰ ਇੱਕ ਦੋ ਚੀਜ਼ਾਂ ਮਤਲਬ ਜਾਂ ਸੁਪਰ ਵਗੈਰਾ ਹੋਰ ਜਾਂ DAP ਮਾਰੋ ਥੋੜ੍ਹੀ ਮੋਟੀ ਤੇ ਤੁਸੀਂ ਦੱਸਿਓ ਬਈ ਕੀ ਥੱਲੇ ਪਾਉਣੇ ਹੁੰਦੇ ਹੋ ਕਿ ਥੱਲੇ ਸਿੱਟਦੀ ਨਹੀਂ ਸਮਾਨ ਤੇ ਨਾਲ ਦੀ ਨਾਲ ਚੱਲ ਪੈਂਦਾ ਬਈ ਜਿਹੜੀ ਥੱਲੇ ਝੋਨਾ ਯੂਰੀਆ ਸਿੱਟਦੇ ਹੁੰਦੇ ਹੈਗੇ ਆਪਾਂ ਤੇ ਇੱਕ ਨੰਬਰ ਗੱਲਬਾਤ ਹੋ ਜਾਂਦੀ ਹੈਗੀ ਤੇ ਸਿੱਟ ਲਈ ਬਈ ਯੂਰੀਆ ਤੇ ਕਰਾਂਗੇ ਗੱਲਬਾਤ ਅਗਲੀ ਤੁਹਾਡੇ ਨਾਲ ਸਾਂਝੀ। ਲਓ ਜੀ ਮਿੱਤਰੋ ਯੂਰੀਆ ਤਾਂ ਖਿਲਾਰਤੀ ਸੀਗੀ ਤੇ ਥੋੜ੍ਹੀ ਮੋਟੀ ਸੋਵਰ ਜੀ ਰਹਿੰਦੀ ਆ ਵੀ ਖਿਲਾਰਨ ਵਾਲੀ ਇੱਧਰਲੇ ਖੱਤੇ 'ਚ ਤੇ ਸਮਾਂ ਹੋ ਗਿਆ 12 ਵਜੇ ਦਾ ਤਾਂ ਲਾਈਟ ਵੀ ਆਉਣ ਵਾਲੀ ਹੈਗੀ ਤੇ ਕਿੰਨਾ 5-4 ਮਿੰਟਾਂ 'ਚ ਆ ਜੂ ਲਾਈਟ ਐਨ ਤੋਂ ਪਹਿਲਾਂ ਹੀ ਆ ਜੇ ਤੇ ਡੈਡੀ ਖਿਲਾਰੀ ਜਾਂਦਾ ਹੈਗਾ ਬਈ ਰੇ ਹੁਣ ਦੇਖੋ ਤੇ ਉੱਧਰ ਬਈ ਆਪਾਂ ਨਹਿਰੀ ਪਾਣੀ ਛੱਡ ਰੱਖਿਆ ਹੈਗਾ ਤੇ ਜਾ ਕੇ ਮਾਰਦੇ ਆ ਕੱਦੂ ਤੇ ਕੱਦੂ ਵਾਲਾ ਮਾਹੌਲ ਚਾਲ ਵੀ ਤੁਹਾਨੂੰ ਦਿਖਾਉਣੇ ਤੇ ਕੱਲ ਆਪਾਂ ਉੱਧਰ ਤਾਂ ਵੱਟਾਂ ਪੋਚ ਆਏ ਸੀਗੇ ਤੇ ਇੱਧਰ ਜਿਵੇਂ ਖੱਤੇ ਭਰੀ ਜਾਣਗੇ ਤੇ ਉਵੇਂ ਆਪਾਂ ਵੱਟਾਂ ਪੋਚੀ ਜਾਵਾਂਗੇ ਤੇ ਚਾਚਾ ਇੱਧਰ ਲਾਈ ਜਾਂਦਾ ਝੋਨਾ ਤੁਹਾਨੂੰ ਦਿਖਾ ਕੇ ਲਿਆਉਣੇ ਹੈਗੇ ਆਪਾਂ। ਲਓ ਜੀ ਮਿੱਤਰੋ ਤੇ ਆਪਣੇ ਦੇਖਦੇ ਬੱਤੀ ਵੀ ਆ ਗਈ ਤੇ ਚੱਲ ਪਈਆਂ ਬਈ ਮੋਟਰਾਂ ਤੇ ਉਧਰ ਜਾਂਦਾ ਫਿਲਹਾਲ ਪਾਣੀ ਤੇ 2 ਮੋਟਰਾਂ ਚੱਲੀ ਜਾਂਦੀਆਂ ਤਾਂ ਕਰਕੇ ਖਾਲਿਆ ਚੜਿਆ ਖੜਾ ਗਾ ਆਹ ਪੈਪ ਥੱਲੋਂ ਦੀ ਇੱਕ ਉੱਧਰ ਚੱਲੀ ਜਾਂਦੀ ਆਪਣੀ ਮੋਟਰ ਆਹ ਮੋਟਰ ਦਾ ਪਾਣੀ 2 ਮੋਟਰਾਂ ਦੇ ਨਾ ਬਈ ਤੇ ਆਪਣਾ ਇੱਥੋਂ ਲੈ ਕੇ ਮੰਨ ਕੇ ਚੱਲੋ ਤੇ ਉਰੋਂ ਤੱਕ ਸਿੱਟਦੀ ਹੈਗੀ ਇਹ ਪਾਣੀ ਤੇ 2 ਗੇਅਰ ਲਾਉਂਦੀ ਹੈਗੀ ਇੱਕ ਵਾਰ ਤਾਂ ਇੱਥੋਂ ਤੱਕ ਪ੍ਰੈਸ਼ਰ ਬਣਾਊ ਫਿਰ ਇਹਦਾ ਇੱਥੋਂ ਤੱਕ ਤੇ 2 ਗੇਅਰ ਵਾਲੀ ਕੈਵਟੀ ਆ ਬਈ ਥੋੜਾ ਜਿਹਾ ਨਿੱਘਾ ਜਿਹਾ ਹੁੰਦਾ ਇਹਦਾ ਪਾਣੀ ਉਹ ਪਾਣੀ ਇੱਕ ਨੰਬਰ ਹੈਗਾ ਫਸਲ ਕਿਹੜੀ ਮਰਜ਼ੀ ਲਾ ਦੋ ਫੁੱਲ ਮੰਨਦੀ ਹੈਗੀ ਤੇ ਚੱਲ ਕੇ ਉਧਰ ਨੱਕਾ ਬੰਨਾ ਕਰਦੇ ਹੈਗੇ ਤੇ ਥੋੜਾ ਜਿਹਾ ਤਾਂ ਆਪਣੇ ਚਾਚੇ ਕੇ ਚੌਲਾਂ 'ਚ ਪੈਂਦਾ ਹੈਗਾ ਬਾਕੀ ਆਪਾਂ ਛੱਡਾਂਗੇ ਤੇ 2 ਮੋਟਰਾਂ ਦਾ ਪਾਣੀ ਫਿਰ ਵਧੀਆ ਉੱਧਰ ਕੱਦੂ ਹੋ ਜੂਗਾ ਤੇ ਜੇ ਇੱਧਰ ਰਹੇਗਾ ਤੇ ਇੱਧਰ ਕੱਲ੍ਹ ਨੂੰ ਛੱਡ ਦਾਂਗੇ ਤੇ ਹੌਲੀ ਲਾਉਣਗੇ ਫਿਰ ਭਈਏ ਤੇ ਚੱਲਦੇ ਆਂਗੇ ਤੇ ਲਾਉਣੇ ਆ ਫਿਰ। ਲਓ ਜੀ ਮਿੱਤਰੋ ਉਧਰਲੇ ਖੇਤ ਪਾਣੀ ਛੱਡਿਆ ਏ ਤੇ ਹੁਣ ਦੂਸਰੇ ਖੇਤ ਚੱਲਦੇ ਆਂਗੇ ਇੱਧਰ ਆਪਣਾ ਪਾਣੀ ਛੱਡਿਆ ਹੋਇਆ ਸੀਗਾ ਤੇ ਭਈਏ ਦੇਖਦੇ ਆਂਗੇ ਪਹੁੰਚਿਆ ਕਿ ਨਾ ਜਾ ਕੇ ਤੁਹਾਨੂੰ ਦਿਖਾਉਣੇ ਸਾਰਾ ਮਾਹੌਲ ਤੇ ਇੱਧਰ ਆਪਣੇ ਪਿੰਡ ਦੀ ਨਹਿਰ ਆ ਬਈ। ਲਓ ਜੀ ਮਿੱਤਰੋ ਖੇਤ ਪਹੁੰਚ ਗਏ ਸੀਗੇ ਤੇ ਰਾਤ ਜਿਹੜਾ ਇੰਦਰੀਤ ਨੇ ਮਿਰਚਾਂ ਵਾਲਾ 'ਚ ਕਬੂਟਰ ਲਵਾਇਆ ਸੀ ਵਾਹ ਕੇ ਮਿਰਚਾਂ ਤੇ ਫੁੱਲ ਡੱਕਤਾ ਬਈ ਬਾਹਣ ਤੇ ਥੋੜਾ ਜਿਹਾ ਇੱਧਰ ਰਹਿ ਗਿਆ ਤੇ ਭਰ ਜੂਗਾ ਇਹ ਵੀ ਤੇ ਫਿਲਹਾਲ ਇੱਧਰੋਂ ਬੰਦ ਕਰਤਾ ਆਪਾਂ ਉੱਧਰ ਸਿੱਟ ਪਈ ਜਾਂਦਾ ਕਿਉਂਕਿ ਝੋਨੇ 'ਚ ਤੇ ਥੋੜਾ ਮੋਟਾ ਰਹਿੰਦਾ ਕਿ ਬਈ ਹਜੇ ਫਿਰ ਕੱਦੂ ਕਰਨ ਲੱਗਾਂਗੇ ਤੇ ਬਾਈਆਂ ਨੂੰ ਫੋਨ ਲਾਉਣੇ ਹੈਗੇ ਵੀ ਆ ਜਾਓ ਫੱਕ ਪੱਟ ਲਓ ਤੇ ਲਾਉਣ ਲੱਗ ਜਾਓ
ਤੇ ਕਰਦੇ ਆ ਗੱਲਬਾਤ ਉਹਨਾਂ ਨਾਲ ਵੀ ਕੀ ਕਹਿੰਦੇ ਆ ਕਿ ਪੁੱਛਦੇ ਆਂਗੇ ਬਾਈਆਂ ਨੂੰ ਲਾ ਕੇ ਫੋਨ। ਤੇ ਫਿਰ ਹਾਲ ਸੋਹਣੀ ਚੱਲੀ ਜਾਂਦੀ ਹੈ ਕਿ ਮੋਟਰ ਤੇ ਲਾਈਟ ਆਈ ਸੀ ਵੀ 12 ਵਜੇ ਤੇ ਇਹ ਤੇ ਉਹ ਦੂਜੇ ਖੇਤ ਵਾਲਾ ਫੀਡਰ ਇੱਕੋ ਹੀ ਨੇਗੇ, ਇੱਕ ਲੈਣ ਤੇ ਆਉਂਦੇ ਮਲ ਠੂਠ ਵਾਲੀ ਤੋਂ ਤੇ ਇਹ ਫੀਡਰ 12 ਵਜੇ ਚੱਲਦੇ ਹੈਗੇ। ਤੇ ਇੱਧਰ ਮਕਈ ਚਾਚੇ ਕੀ ਪੂਰੀ ਸੋਹਣੀ ਹੋ ਰਹੀ ਹੈਗੀ, ਪੂਰਾ ਹੁਣ ਤਾਂ ਝੰਡਾ ਪੱਤਾ ਕੱਢਣ ਲੱਗ ਗਈ ਟਾਵਾਂ ਟਾਵਾਂ ਜਿਵੇਂ ਆਹ ਦੇਖੋ। ਤੇ ਪੂਰੇ ਘੈਂਟ ਹੋ ਰਿਹਾ ਕੰਮ। ਤੇ ਥੋੜੀ ਸੰਘਣੀ ਵੱਧਦਾ ਇਹ ਮਕਈ, ਫੁੱਲ ਸੰਘਣੀ ਲਾ ਲਓ, ਦੇਖ ਲਓ ਬਿਰਲ ਵੀ ਨਹੀਂ ਦਿਸਦੀ ਵਿੱਚ ਦੀ। ਜੇ ਐਂ ਦੇਖਣੀ ਹੋਵੇ ਨਹੀਂ ਉੜਾ ਦਿੰਦਾ ਹੁੰਦਾ ਆਪਣਾ, ਦੇਖ ਸਕਦੇ ਤੁਸੀਂ ਐਨ ਪੂਰੀ ਟੌਪ ਆ ਮਕਈ ਦੋਵੇਂ ਪਾਸੇ। ਤੇ ਇੱਧਰ ਪੀਲਾ ਪੂਛਾ ਚਾਚਾ ਲੈ ਗਿਆ ਪੱਟ ਕੇ, ਥੋੜਾ ਮੋਟਾ ਰਹਿ ਗਿਆ ਵੀ ਪੱਟ ਕੇ। ਪਹਿਲਾਂ ਬਈ ਆਹ ਪਨੀਰੀ ਐਂ ਲੱਗਦਾ ਸੀਗਾ ਵੀ ਬਿਰਲੀ ਰਹੂਗੀ ਤੇ ਫਸ ਹੀ ਗਈ ਤੇ ਬਸ ਵਾਧੂ ਵਾਹਣ ਲਵਾ ਦੇਣੇ ਨਜਾਇਜ਼ ਜੀ। ਤੇ ਠੀਕ ਆ ਗੱਲਬਾਤ, ਤੇ ਲਾਉਣੇ ਆ ਹੁਣ ਫੋਨ ਬਾਈਆਂ ਨੂੰ ਤੇ ਪੁੱਛਦੇ ਕੀ ਕਹਿੰਦੇ ਆ। ਹਾਂਜੀ ਬਾਬਿਓ, ਤੇ ਪਾਣੀ ਬਾਈ ਵੱਢ ਟਣਾ ਟਣ ਪਈ ਜਾਂਦਾ, ਇੱਕ ਨੰਬਰ ਮਾਹੌਲ ਹੋ ਰਿਹਾ ਗਾ। ਆਪਣੀ ਮੱਕੀ ਦੀ ਵੀ ਗਰੋਥ ਚੈੱਕ ਕਰ ਲਓ ਮਿੱਤਰੋ, ਪੂਰੀ ਐਨ ਓਕੇ ਰਿਪੋਰਟ ਹੋ ਗਈ, ਫਸ ਗਈ ਬਾਈ। ਤੇ ਇੱਧਰ ਝੋਨਾ ਦੇਖੋ ਮਿੱਤਰੋ ਲਾਉਣ ਸਾਰ ਚੱਲ ਪਿਆ, ਇੰਨੇ ਘੈਂਟ ਵਾਹਣ ਦੇ ਇੱਕ ਨੰਬਰ ਪਾਣੀ ਹੈਗਾ ਆਪਣੇ, ਦੇਖ ਸਕਦੇ ਹੋ ਝੋਨਾ ਪੂਰਾ ਐਨ। ਥੋੜੀ ਝੱਗ ਤਾਂ ਉੱਠ ਖੜੀ, ਕੱਲ ਘੱਟ ਸੀਗੀ ਝੱਗ ਕਿਉਂਕਿ ਇੱਕ ਤਾਂ ਕਣੀਆਂ ਪੈ ਗਈਆਂ ਤੇ ਇੱਕ ਮੰਨ ਕੇ ਚਲੋ ਦਵਾਈ ਸਿੜਤੀ ਤੇ ਪਾਣੀ ਵਾਹ ਪਾਤਾ। ਅੱਜ ਕਣਕ ਥੋੜੀ ਝੱਗ ਬਣ ਗਈ। ਬਾਕੀ ਓਕੇ ਰਿਪੋਰਟਾਂ ਨੇ। ਪਨੀਰੀ ਵਾਲੇ ਬੰਦਿਆਂ ਨੂੰ ਫੋਨ ਕਰਤਾ ਮਿੱਤਰੋ ਤੇ 4 ਵਜੇ ਆ ਕੇ ਪੱਟ ਲੈਣਗੇ ਉਹ ਪਨੀਰੀ। ਦਿਖਾਵਾਂ ਤੁਹਾਨੂੰ ਸਾਰਾ ਮਾਹੌਲ। ਚਲੋ ਉੱਥੇ ਟਟੀਰੀ ਦੇ ਆਂਡੇ ਆ ਗਏ ਮਿੱਤਰੋ, ਉਹ ਤੁਹਾਨੂੰ ਦਿਖਾ ਕੇ ਲਿਆਉਣੇ ਹੈਗੇ ਆਪਾਂ। ਉਹ ਬਈ ਆਪਾਂ ਕੱਲ ਨਾ ਮਤਲਬ ਆਲੇ ਦੁਆਲੇ ਮਿੱਟੀ ਲਾ ਗਈ ਸੀਗੀ, ਉਹਦੇ ਵੀ ਵਿੱਚ ਪਾਣੀ ਨਾ ਪਵੇ ਵਿਚਾਰੀ ਦੇ, ਤੇ ਤੁਹਾਨੂੰ ਦਿਖਾ ਕੇ ਲਿਆਉਣੇ ਆਂਡੇ। ਲਓ ਜੀ ਮਿੱਤਰੋ, ਤੇ ਆਪ ਤਾਂ ਪਤਾ ਨਹੀਂ ਬਈ ਕਿੱਧਰ ਗਈ ਹੋਈ ਆ। ਤੇ ਇੱਥੇ ਆਪਾਂ ਇਹ ਬਣਾ ਕੇ ਆ ਥਾਂ ਜੀ ਦੇਖੋ, ਤੇ ਇਹਦੇ ਵਿੱਚ ਆਂਡੇ ਪਏ ਆ ਦੇਖੋ, ਤੇ ਐਂ ਰੱਖ ਗਏ ਸੀਗੇ ਆਪਾਂ। ਤੇ ਪਤਾ ਨਹੀਂ ਕਿੱਧਰ ਵਗ ਗਈ ਹੁਣ, ਪਹਿਲਾਂ ਬੈਠੀ ਸੀਗੀ ਤੇ ਜਦੋਂ ਬਹਿ ਗਈ ਤੁਹਾਨੂੰ ਦਿਖਾਵਾਂਗੇ। ਪਤਾ ਨਹੀਂ ਆਪਾਂ ਨੂੰ ਆਉਂਦੇ ਕਰਕੇ ਵੀ ਭੱਜ ਗਈ, ਤੇ ਦੇਖ ਸਕਦੇ ਹੋ ਤੁਸੀਂ। ਤੇ ਆਪਣੇ ਆਲੇ ਦੁਆਲੇ ਆ ਮਿੱਟੀ ਜੀ ਲਾਤੀ ਵੀ ਮੰਨ ਕੇ ਚਲੋ ਵੀ ਪਾਣੀ ਨਾ ਚੜੇ। ਤੇ ਪਾਣੀ ਵੀ ਪਤਾ ਨਹੀਂ ਕੀ ਗੱਲ ਆ, ਤੁਰਦੀ ਨਹੀਂ ਹੈਗਾ ਵਾਹਣ 'ਚ। ਤੇ ਇੱਧਰ ਤਾਂ ਖੱਤੇ ਜਿਹੇ 'ਚ ਭਰ ਗਿਆ, ਆਹ ਵਿਚਾਲਾ ਜਿਹਾ ਰਹਿ ਗਿਆ ਮਤਲਬ। ਤੇ ਇਹ ਬਾਹਰ ਜਾਣ ਤੋਂ ਤੇ ਫਿਰ ਟਰੈਕਟਰ ਕਰਾਂਗੇ ਸਟਾਰਟ। ਉਹ ਖੜਾ ਆਪਣਾ ਝੋਟ ਮਾਨ। ਤੇ ਇੱਕ ਨੰਬਰ ਗੱਲਬਾਤ ਕਰਤੀ ਬਈ, ਹੁਣ ਇਹ 'ਚ ਪਾਣੀ ਵਗੈਰਾ ਕੁਝ ਨਹੀਂ ਪੈਂਦਾ ਹੈਗਾ। ਤੇ ਦੇਖਦੇ ਹਾਂ ਜਦੋਂ ਆਈ ਬੈਠੀ ਤੁਹਾਨੂੰ ਦਿਖਾਵਾਂਗੇ ਆਪਾਂ। ਤੇ ਆਸੇ ਪਾਸੋਂ ਜਦੋਂ ਆਪਾਂ ਰੋਟਾਵੇਟਰ ਨਾਲ ਕੱਦੂ ਕਰਨ ਲੱਗੇ ਤੇ ਇਹਨੂੰ ਸ਼ਾਇਦ ਤਾਂ ਲਿਪ ਵੀ ਦੇਈਏ। ਊਂ ਤਾਂ ਆਪਣੇ ਵੀ ਮੰਨ ਕੇ ਚਲੋ ਮਿੱਟੀ ਲਾਤੀ ਤੇ ਇਹ ਖੁਰਤੀ ਖਰਦੀ ਨਹੀਂ ਮਿੱਟੀ ਇਹੋ ਜਿਹੀ ਆ ਬਈ, ਕਿੰਨੀ ਮੀਂਹ ਮੂੰਹ ਆਈ ਜਾਣ। ਲਓ ਜੀ ਮਿੱਤਰੋ, ਦੂਸਰੇ ਖੇਤ ਜਾਈ ਜਾਂਦੇ ਹੈਗੇ ਤੇ ਉੱਥੇ ਆਪਾਂ ਟਰੈਕਟਰ ਹੈਗਾ ਤੇ ਟਰੈਕਟਰ ਲੈ ਕੇ ਆਉਣੇ ਹੈਗੇ ਤੇ ਫਿਰ ਆਪਣੇ ਬੰਦਿਆਂ ਨੂੰ ਚੜਾ ਕੇ ਲਿਆਵਾਂਗੇ ਤੇ ਦੂਸਰੇ ਖੇਤ ਲੈ ਕੇ ਚੱਲਾਂਗੇ ਆਪਣੀ ਜਿੱਧਰ ਫੱਕ ਆ ਗਈ। ਤੇ ਜਾਈ ਜਾਂਦੇ ਹੈਗੇ ਹੁਣ ਆਪਾਂ ਜੇਲ੍ਹ ਵਾਲੇ ਖੇਤ ਤੇ ਟੋਬੇ ਕੋਲੇ ਪਹੁੰਚ ਗਏ ਫਿਲਹਾਲ। ਲਓ ਜੀ ਮਿੱਤਰੋ, ਖੇਤ ਪਹੁੰਚ ਗਏ ਤੇ ਚੱਲੀ ਜਾਂਦੀਆਂ ਆਪਣੇ ਬੰਬੀਆਂ ਬਈ ਦੋਵੇਂ, ਦੇਖ ਸਕਦੇ ਹੋ ਤੁਸੀਂ। ਤੇ ਚਾਚੇ ਦਾ ਵਾਹਣ ਵੀ ਆਰਾਮ ਗਿਆ ਤੇ ਉਧਰ ਛੱਡ ਰੱਖਿਆ, ਉਹ ਬਈ ਥੋੜਾ ਜਿਹਾ ਰਹਿ ਗਿਆ ਵਾਹਣ। ਇੱਧਰ 2 ਮੋਟਰਾਂ ਕਰਕੇ ਛੇਤੀ ਭਰ ਗਿਆ ਤੇ 11 ਰਹਿ ਗਿਆ ਉਧਰ ਇੱਕ, ਫਿਰ ਇੱਧਰ ਛੱਡ ਦਾਂਗੇ ਤੇ ਉਧਰੋਂ ਕੱਦੂ ਕਰਕੇ ਇੱਧਰ ਆ ਜਾਾਂਗੇ ਫਿਰ। ਤੇ ਲੈ ਕੇ ਚੱਲਦੇ ਹਾਂ ਟਰੈਕਟਰ ਫਿਲਹਾਲ ਆਪਾਂ ਉੱਧਰ। ਤੇ ਉਹ ਖੜਾ ਸਾਹਮਣੇ ਟਰੈਕਟਰ ਆਪਣਾ ਵਾਹਣ 'ਚ, ਤੇ ਰੇਹ ਸਿੱਟ ਕੇ ਸੀ ਤੁਹਾਨੂੰ ਦਿਖਾਇਆ ਸੀ ਪਹਿਲਾਂ। ਤੇ ਇੱਧਰ ਵਾਹਣ 'ਚ ਹੀ ਤਾਰ ਲਿਆ ਸੀ ਉਦੋਂ ਆਪਾਂ। ਲਓ ਜੀ ਮਿੱਤਰੋ, ਬਾਈਆਂ ਨੂੰ ਲੈਣ ਪਹੁੰਚ ਗਏ ਸੀਗੇ ਤੇ ਲਵਾਈ ਤੁਸੀਂ ਚੈੱਕ ਕਰ ਸਕਦੇ ਹੋ, ਪੂਰੀ ਸੋਹਣੀ ਜੀਰੀ ਲਾਉਂਦੇ ਹੈਗੇ। ਤੇ 9 ਬੰਦੇ ਹੈਗੇ ਇਹ, ਤੇ ਮੱਠੀ ਲਾਉਂਦੇ ਆ ਉਹਦੇ ਹਿਸਾਬ ਨਾਲ, ਦੇਖ ਸਕਦੇ ਹੋ ਤੁਸੀਂ। ਪੂਰੀ ਇੱਕ ਨੰਬਰ ਜੀਰੀ ਲਾਉਂਦੇ ਆ, ਬੁੱਝਦੀ ਵਿੱਥੀ ਪੂਰੀ ਘੈਂਟ ਰੱਖਦੇ ਹੈਗੇ ਇਹ। ਤੇ 9 ਬੰਦੇ ਹੈਗੇ ਤੇ ਤਾਂ ਕਰਕੇ ਜਿੰਨੇ ਘੱਟ ਹੁੰਦੇ ਆ ਬਈ ਇਹ ਫਿਰ ਉਨੀ ਸੰਘਣੀ ਜੀਰੀ ਵਧੀਆ ਸੋਹਣੀ ਲਾਉਂਦੇ ਹੈਗੇ। ਤੇ ਲੈ ਕੇ ਚੱਲਦੇ ਆ ਬਈ, ਉੱਥੇ ਥੋੜਾ ਜਿਹਾ ਰਹਿ ਗਿਆ ਥਾਂ ਜਿਹਾ ਲਾਉਣ ਵਾਲਾ, ਤੇ ਫਿਰ ਚੱਲਦੇ ਆਂਗੇ ਆਪਣੇ ਖੇਤ ਲੈ ਕੇ ਇਹਨਾਂ ਨੂੰ। ਲਓ ਜੀ ਮਿੱਤਰੋ, ਦੁਕਾਨ ਤੇ ਆਏ ਸੀਗੇ ਤੇ ਆਪਾਂ ਬਈ ਪੈਪ ਲੈ ਕੇ ਜਾਣਾ ਗਾ। ਤੇ ਆਪਣਾ ਬਾਈ ਆਉਂਦਾ ਗਾ ਤੇ ਆਪਾਂ ਉੱਥੇ ਦੱਬਣਾ ਗਾ ਪੈਪ। ਤੇ ਬੱਗੀ 'ਚ ਪਾਣੀ ਨਹੀਂ ਜਾਂਦਾ ਸੀਗਾ ਤੇ ਤੁਹਾਨੂੰ ਦਿਖਾਵਾਂਗਾ ਉੱਥੇ ਜਾ ਕੇ ਕਿਹੜਾ ਪੈਪ ਲੈ ਕੇ ਚੱਲਿਆ ਤੇ ਕਿੱਥੇ ਦੱਬਦੇ ਹੈਗੇ ਆਪਾਂ। ਤੇ ਦੂਸਰੇ ਖੇਤ ਪਾ ਕੇ ਵੀ ਕੱਦੂ ਕਰਨਾ ਤੇ ਦਿਖਾਉਣੇ ਤੁਹਾਨੂੰ ਜਾ ਕੇ ਉੱਥੋਂ ਦਾ ਮਾਹੌਲ ਚਾਲ। ਲਓ ਜੀ ਮਿੱਤਰੋ, ਉੱਧਰੋਂ ਆਪਾਂ ਕੱਦੂ ਕਰਕੇ ਤੇ ਆਪਣੇ ਭਈਏ ਛੱਡ ਕੇ ਹਨਾ, ਤੇ ਦੂਸਰੇ ਖੇਤ ਆ ਗਏ ਸੀ ਬਈ। ਇੱਧਰਲੇ ਡੱਗਰ ਦਾ ਵੀ ਕਰਤਾ ਕੱਦੂ ਤੇ ਝੱਗ ਸਾਰੀ ਦੇਖ ਲਓ ਉਹ ਸਿਰੇ ਵਾਲੇ ਖੂੰਜੇ 'ਚ ਵਗ ਗਈ ਉਹ ਉੱਥੇ। ਤੇ ਬਈ ਆਪਾਂ ਪੈਪ ਲਿਆਂਦਾ ਗਾ, ਤੇ ਕਿਉਂ ਲਿਆਂਦਾ ਗਾ, ਤੇ ਇੱਧਰ ਥੋੜ੍ਹਾ ਜਿਹਾ ਆਪਣਾ ਕਿਆਰਾ ਇਹ ਉੱਚਾ ਗਾ, ਤੇ ਇੱਧਰੋਂ ਆਪਾਂ ਖੱਤੇ 'ਚੋਂ ਪਾਣੀ ਛੱਡ ਦਿਆ ਕਰਾਂਗੇ। ਇਹ 'ਚੋਂ ਇੱਥੋਂ ਖੋਲ੍ਹ ਕੇ
ਤੇ ਫਿਰ ਐਂ ਪੈ ਜਾ ਕਰੂ ਕਿਉਂਕਿ ਵਿਚਾਲੇ ਖਾਲ ਆ ਜਾਂਦਾ ਗਾ ਆਪਣਾ, ਨਹੀਂ ਵਾਰੀ ਨੱਕਾ ਲਾਉਣਾ ਔਖਾ ਸੀਗਾ ਤੇ ਤਾਂ ਕਰਕੇ ਵਿਚਾਲੇ ਖਾਲ ਆ ਜਾਂਦਾ ਗਾ। ਤੇ ਇੱਧਰੋਂ ਆਪਾਂ ਮਤਲਬ ਛੱਡ ਦਿਆ ਕਰਾਂਗੇ ਤੇ ਇੱਧਰ ਪੈਣ ਲੱਗ ਜਾ ਕਰੂਗਾ ਤੇ ਨਾਲੇ ਕੋਈ ਖੇਚਲਾਂ ਨਹੀਂ ਰਹਿਣੀ ਤੇ ਮਤਲਬ ਢੱਕਣੇ ਜਾਂ ਕੋਈ ਬੋਰਾ ਵਗੈਰਾ ਫਸਾ ਦਾਂਗੇ ਇਹ 'ਚ ਤੇ ਬਸ ਉਹੀ ਖੋਲ੍ਹਣਾ ਹੋਇਆ ਕਰੂ ਤੇ ਨਹੀਂ ਵਾਰੀ ਨੱਕਾ ਲਾਉਣਾ ਪੈਂਦਾ ਤੇ ਇੱਕ ਨੰਬਰ ਰਿਪੋਰਟ ਹੋ ਜੂਗੀ। ਤੇ ਇੱਧਰ ਡੱਗਰ ਕਰਤਾ ਸੀ ਕੱਦੂ ਤੇ ਪਾਣੀ ਦੇਖ ਲਓ ਜਿਵੇਂ ਬੱਤ ਪਾਇਆ ਗਾ ਆਪਾਂ ਤੇ ਇਹ ਤੋਂ ਬਾਅਦ ਦੇਖਦੇ ਹਾਂ ਬੱਟਾ ਬੁੱਟਾ ਪੁੱਛ ਦਈਏ ਕਿਰਾਂ ਤੇ ਜੇ ਉਹ ਤਾਂ ਇਹਦੇ ਪੁੱਛਣ ਦੀ ਨਹੀਂ ਲੋੜ ਵੀ ਨਹੀਂ, ਇੱਕ ਵਾਟੀ ਪੁੱਛਣੀ ਪਊਗੀ। ਤੇ ਪਾਣੀ ਪੂਣੀ ਤਾਂ ਕਿਤੇ ਨਹੀਂ ਨਿਕਲਿਆ, ਮਾੜਾ ਮੋਟਾ ਜਿਹਾ ਲੀਕ ਜਿਹਾ ਸੀਗਾ, ਚੂਹਿਆਂ ਨੇ ਖੱਡਾਂ ਕਰੀਆਂ ਸੀਗੀਆਂ, ਉਹ ਵੀ ਹੁਣ ਤਾਂ ਠੀਕ ਹੋ ਗਿਆ ਕੰਮ। ਤੇ ਉੱਧਰ ਛੱਡ ਰੱਖੀ ਗਈ ਮੋਟਰ ਤੇ ਉੱਧਰ ਕਰ ਦਿਆਂਗੇ ਫਿਲਹਾਲ, ਦੇਖਦੇ ਜੇ ਭਰ ਕੇ ਤੇ ਕਰ ਦਾਂਗੇ, ਕਦੋਂ ਨਹੀਂ ਸਵੇਰੇ ਕਰਾਂਗੇ। ਤੇ ਚਾਚੇ ਨੇ ਛੱਡ ਰੱਖੀ ਚੌਲਾਂ 'ਚ ਇੱਕ ਮੋਟਰ ਤੇ ਇੱਕ ਆਪਣੀ ਉੱਧਰ ਪਈ ਜਾਂਦੀ ਹੈਗੀ ਤੇ ਹਲਕੇ ਨੱਕੇ ਸਾਰੇ ਕਰਤੇ ਨੇ ਉਹ ਤਿੱਕਰ। ਹਾਂਜੀ ਬਾਬੇ ਉਹ ਖੇਤ ਪਹੁੰਚ ਗਏ ਸੀਗੇ ਤੇ ਇੱਥੇ ਆਪਣੇ ਤਾਏ ਦਾ ਵੀ ਟਰੈਕਟਰ ਕੁੱਟ ਗਿਆ ਤੇ ਹੁਣ ਕੱਢ ਦਿਆਂਗੇ ਤੇ ਪਾਲਿਆ ਬਈ ਸੋਨੇ ਲੀਕੇ ਮਗਰ ਤੇ ਦਿਖਾਉਣੇ ਤੁਹਾਨੂੰ। ਦੇਖੋ ਬਾਬੇ ਜਮੀ ਹਿੱਸਾ ਥੱਲੇ ਲੱਗ ਗਿਆ, ਦੇਖ ਲਓ ਤੇ ਕੱਢ ਦਿਆਂਗੇ ਹੁਣ ਤੇ ਦਿਖਾਉਣਾ ਤੁਹਾਨੂੰ ਸਾਰਾ। ਫੁੱਲ ਸਵਾਦ ਆ ਰਿਹਾ, ਕੱਢਣ 'ਚ ਵੀ ਸਵਾਦ ਆ, ਖਵਾਉਣ 'ਚ ਵੀ ਸਵਾਦ ਹੀ ਆ। ਤੇ ਦੇਖੋ ਰੇਸ ਰੱਖ ਮਗਰ ਰੋਟਾ ਵੇਟਰ ਮਿੱਤਰੋ ਦੋਵੇਂ ਲੈ ਗਿਆ ਪੱਟ ਕੇ ਲੈ ਗਿਆ ਇਹਦਾ ਜਵਾਬ ਜਾਨੀ ਆਇਆ ਯਾਰ, ਮਾੜੇ ਨਾਲ ਨਿਕਲ ਗਿਆ। ਓਏ ਆਹੋ ਸੀਗਾ ਇੱਟਾ ਕੰਮ ਸ਼ੀਸ਼ਾ ਥੱਲੇ ਲੱਗ ਗਿਆ ਸੀ ਬਈ ਤੇ ਨਿਕਲ ਗਿਆ, ਕੱਲੇ ਤਾਂ ਫਾਉਣੀ ਪੈਂਦਾ ਸੀਗਾ। ਮਿੱਤਰੋ ਆਪਣਾ ਇੰਨਾ ਕੀ ਆ, ਵਧੀਆ ਲੱਗਾ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਬਈ, ਬੈਲ ਆਈਕਨ ਨੂੰ ਪ੍ਰੈਸ ਕਰ ਲਿਓ। ਮਿਲਦੇ ਕੱਲ ਨੂੰ ਇੱਕ ਹੋਰ ਨਵੇਂ ਬਲੌਗ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।